बिस्मिल्लाहिर्रहमानिर्रहीम। अस्सलाम वालेकुम। तमाम दोस्तों ਨੂੰ ਰੈਕਸ ਕਿਚਨ ਵਿੱਚ ਖੁਸ਼ ਆਮਦੀਦ। ਅੱਜ ਅਸੀਂ ਬਣਾ ਰਹੇ ਹਾਂ ਲਸੂੜਿਆਂ ਦਾ ਅਚਾਰ। ਲਸੂੜਿਆਂ ਦਾ ਅਚਾਰ ਹਰ ਘਰ 'ਚ ਮੁxtਲਿਫ ਤਰੀਕਿਆਂ ਨਾਲ ਬਣਦਾ ਹੈ। ਸਾਡੇ ਘਰ ਵਿੱਚ ਦੋ ਤਰ੍ਹਾਂ ਦਾ ਅਚਾਰ ਬਣਦਾ ਹੈ, ਇੱਕ ਲਸੂੜੇ ਬੋਇਲ ਕਰਕੇ ਤੇ ਦੂਸਰਾ ਲਸੂੜੇ ਫਰਾਈ ਕਰਕੇ। ਅੱਜ ਜਿਹੜਾ ਤਰੀਕਾ ਤੁਹਾਨੂੰ ਮੈਂ ਦੱਸ ਰਿਹਾ ਇਹ ਅਸੀਂ ਲਸੂੜੇ ਬੋਇਲ ਕਰਕੇ ਅਚਾਰ ਬਣਾਵਾਂਗੇ। ਇਨਸ਼ਾਅੱਲਾ ਅਗਲੀ ਰੈਸਪੀ ਜਿਹੜੀ ਹੈ ਉਹਦੇ ਵਿੱਚ ਅਸੀਂ ਲਸੂੜੇ ਫਰਾਈ ਕਰਕੇ ਅਚਾਰ ਬਣਾਵਾਂਗੇ। ਅਸੀਂ ਜਿਹੜਾ ਅਚਾਰ ਅੱਜ ਬਣਾ ਰਹੇ ਹਾਂ ਇਨਸ਼ਾਅੱਲਾ 2 ਸਾਲ ਤੱਕ ਖਰਾਬ ਨਹੀਂ ਹੋਏਗਾ। ਮੈਂ ਤਕਰੀਬਨ 3 ਕਿਲੋ ਲਸੂੜੇ ਲਏ ਆ। ਲਸੂੜੇ ਜਿਹੜੇ ਆ ਉਹ ਬਿਲਕੁਲ ਕੱਚੇ ਨਹੀਂ ਲੈਣੇ। ਲਸੂੜੇ ਕਦਰੇ ਪੀਲੇ ਪੀਲੇ ਹੋਏ ਹੋਣੇ ਚਾਹੀਦੇ ਆ, ਯਾਨੀ ਕਿ ਪੱਕਣ ਦੇ ਕਰੀਬ ਜਿਹੜੇ ਲਸੂੜੇ ਹੁੰਦੇ ਆ ਉਹਨਾਂ ਲਸੂੜਿਆਂ ਦਾ ਅਚਾਰ ਬਹੁਤ ਅੱਛਾ ਬਣਦਾ। ਇੱਕ ਤਾਂ ਜਲਦੀ ਉਹ ਖਰਾਬ ਨਹੀਂ ਹੁੰਦਾ, ਦੂਸਰਾ ਉਹਦਾ ਟੇਸਟ ਜ਼ਿਆਦਾ ਅੱਛਾ ਬਣਦਾ। ਤੇ ਲਸੂੜੇ ਲੈ ਕੇ ਤੁਸੀਂ ਉਹਨਾਂ ਨੂੰ ਅੱਛੀ ਤਰ੍ਹਾਂ ਧੋ ਲੈਣਾ। ਜਦੋਂ ਤੁਸੀਂ ਲਸੂੜੇ ਧੋਣੇ ਆ, ਬਹੁਤ ਸਾਰੇ ਲਸੂੜਿਆਂ ਦੇ ਉੱਤੋਂ ਉਹਨਾਂ ਦੇ ਕੈਪ ਜਿਹੜੇ ਆ ਨਾ ਉਹ ਉਤਰ ਜਾਂਦੇ ਆ, ਉਹਦੀਆਂ ਉੱਤੋਂ ਡੋਡੀਆਂ ਜੀਆਂ ਜਿਹੜੀਆਂ ਉਹ ਉਤਰ ਜਾਂਦੀਆਂ, ਕੋਈ ਹਰਜ ਨਹੀਂ। ਬਸ ਲੋਕ ਕਹਿੰਦੇ ਆ ਜੀ ਨਹੀਂ ਜਿਹੜੇ ਤੁਸੀਂ ਕੈਪ ਉਤਰ ਜਾਣਗੇ ਉਹ ਲਸੂੜੇ ਵਿੱਚ ਸ਼ਾਮਲ ਨਹੀਂ ਕਰਨੇ। ਦੇਖੋ ਇਸ ਤਰ੍ਹਾਂ ਤੇ 50% ਲਸੂੜੇ ਤੁਹਾਡੇ ਜ਼ਾਇਆ ਹੋ ਜਾਣਗੇ। ਕੁਛ ਨਹੀਂ ਹੁੰਦਾ, ਬਸ ਇਹ ਆ ਕਿ ਲਸੂੜੇ ਤੁਹਾਡੇ ਸੜੇ ਹੋਏ ਨਹੀਂ ਹੋਣੇ ਚਾਹੀਦੇ, ਗਲੇ ਹੋਏ ਨਹੀਂ ਹੋਣੇ ਚਾਹੀਦੇ। ਜਿਹੜੇ ਕੋਈ ਖਰਾਬ ਲਸੂੜੇ ਹੋਣਗੇ ਉਹ ਤੁਸੀਂ ਵਿੱਚੋਂ ਕੱਢ ਦੇਣੇ, ਬਾਕੀ ਸਾਰੇ ਲਸੂੜੇ ਤੁਸੀਂ ਇਸਤੇਮਾਲ ਕਰਨੇ। ਅੱਛੀ ਤਰ੍ਹਾਂ ਧੋ ਕੇ ਪਾਣੀ ਨੂੰ ਗਰਮ ਕਰੋ, ਉਹਦੇ ਵਿੱਚ 1 ਚਮਚ ਹਲਦੀ ਦਾ ਪਾ ਲਓ। ਜਦੋਂ ਪਾਣੀ ਬੋਇਲ ਹੋਣ ਲੱਗ ਪਵੇ ਤੇ ਸਾਰੇ ਲਸੂੜੇ ਉਹਦੇ ਵਿੱਚ ਪਾ ਕੇ ਬੋਇਲ ਕਰ ਲਓ। ਲਸੂੜੇ ਤਕਰੀਬਨ 4-5 ਮਿੰਟ ਬੋਇਲ ਹੋਣਗੇ। ਤੁਸੀਂ ਚੈੱਕ ਕਰ ਲਓ, ਜਦੋਂ ਲਸੂੜੇ ਤੁਹਾਡੇ ਥੋੜ੍ਹੇ ਜਿਹੇ ਨਰਮ ਹੋ ਜਾਣ ਤੇ ਸਮਝੋ ਤੁਹਾਡੇ ਲਸੂੜੇ ਬੋਇਲ ਹੋ ਗਏ। ਇਹ ਸਾਰੇ ਲਸੂੜੇ ਕੱਢ ਕੇ ਤੁਸੀਂ ਅਲੱਗਾ ਕਿਸੇ ਬੜੇ ਬਰਤਨ ਦੇ ਵਿੱਚ ਉਹਨੂੰ ਪੁਣ ਲਓ। ਪਾਣੀ ਵਿੱਚੋਂ ਅਲੱਗਾ ਹੋ ਜਾਏ ਤੇ ਲਸੂੜੇ ਅਲੱਗਾ ਹੋ ਜਾਣ ਤੇ ਉਹਦੇ ਠੰਡੇ ਹੋਣ ਦਾ ਇੰਤਜ਼ਾਰ ਕਰੋ। ਜਦੋਂ ਲਸੂੜੇ ਠੰਡੇ ਹੋ ਜਾਣ ਤੇ ਫਿਰ ਅਸੀਂ ਇਹਦੇ ਕੈਪ ਜਿਹੜੇ ਆ ਉਹ ਅਲੱਗਾ ਕਰਾਂਗੇ। ਸਾਰਿਆਂ ਦੇ ਕੈਪ ਇਸ ਤਰ੍ਹਾਂ ਅਲੱਗਾ ਕਰਕੇ ਤੇ ਤੁਸੀਂ ਇੱਕ ਅਲੱਗਾ ਬਰਤਨ 'ਚ ਪਾਈ ਜਾਓ। ਤੇ ਉਸ ਤੋਂ ਬਾਅਦ ਕਿਸੇ ਖੁੱਲ੍ਹੀ ਜਗ੍ਹਾ 'ਤੇ ਚਾਰਪਾਈ 'ਤੇ ਜਾਂ ਫਰਸ਼ 'ਤੇ ਕੋਈ ਕੱਪੜਾ ਪੁਰਾਣਾ ਵਿਛਾ ਲਓ, ਸਾਫ਼ ਸੁਥਰਾ ਹੋਵੇ, ਤੇ ਉਹਦੇ 'ਤੇ ਲਸੂੜੇ ਸਾਰੇ ਫੈਲਾ ਦਿਓ। ਅਸੀਂ 2 ਦਿਨ ਤਕਰੀਬਨ ਲਸੂੜੇ ਇਸ ਤਰ੍ਹਾਂ ਹੀ ਸਾਏ ਦੇ ਵਿੱਚ ਖੁਸ਼ਕ ਕਰਨੇ ਆ। ਇਹ ਦੂਸਰਾ ਦਿਨ ਹੈਗਾ ਅੱਜ ਲਸੂੜਿਆਂ ਦਾ। ਝੁਰੀਆਂ ਬਣ ਗਈਆਂ ਤੇ ਪਾਣੀ ਇਹਨਾਂ ਦਾ ਕਾਫੀ ਹੱਦ ਤੱਕ ਖੁਸ਼ਕ ਹੋ ਗਿਆ। ਤੇ 2 ਦਿਨ ਖੁਸ਼ਕ ਕਰਨ ਤੋਂ ਬਾਅਦ ਤੀਸਰੇ ਦਿਨ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ। 2 ਚਮਚ ਸੁਰਖ ਮਿਰਚ ਪਾਊਡਰ ਦੇ ਪਾ ਲਓ, 3 ਚਮਚ ਨਮਕ ਦੇ, 2 ਚਮਚ ਕਲਵੰਜੀ ਦੇ, 2 ਚਮਚ ਸੌਂਫ ਦੇ ਤੇ 2 ਚਮਚ ਮੇਥਿਆਂ ਦੇ। ਦੇਖੋ ਇਹ ਮੇਥੇ ਹੁੰਦੇ ਆ, ਮੇਥੀ ਨਹੀਂ ਹੁੰਦੀ। ਬਸ ਲੋਕ ਕਹਿੰਦੇ ਮੇਥੀ ਦਾਣਾ ਇਸਤੇਮਾਲ ਕਰ, ਨਹੀਂ, ਮੇਥਰੇ ਵੀ ਬੋਲਦੇ ਆ ਇਹਨਾਂ ਨੂੰ। 15 ਤੋਂ 20 ਕਲੀਆਂ ਲਸਣ ਦੀਆਂ ਛਿਲਕੇ ਵੀ ਪਾਣੀਆਂ ਸੀ, ਉਹਨਾਂ ਦੇ ਨਾਲ ਬਹੁਤ ਅੱਛੀ।
ਤੇ ਫਿਰ ਥੋੜ੍ਹਾ ਜਿਹਾ ਅੱਧਾ ਕੱਪ ਸਰੋਂ ਦਾ ਤੇਲ ਪਾ ਲਓ ਤਾਂ ਕਿ ਮਸਾਲੇ ਸਾਰੇ ਜਿਹੜੇ ਉਹਦੇ ਨਾਲ ਅੱਛੀ ਤਰ੍ਹਾਂ ਮਿਕਸ ਹੋ ਜਾਣ ਤੇ ਅੱਛੀ ਤਰ੍ਹਾਂ ਇਹਨਾਂ ਨੂੰ ਹਿਲਾਓ। ਇਸ ਤਰ੍ਹਾਂ ਹੀ ਹਿਲਾ ਕੇ ਤੁਸੀਂ ਇਹਦੇ ਉੱਤੇ ਕੱਪੜਾ ਪਾ ਦੇਣਾ, ਢੱਕਣ ਨਹੀਂ ਦੇਣਾ, ਕੱਪੜਾ ਪਾ ਦੇਣਾ ਤਾਂ ਕਿ ਥੋੜ੍ਹਾ ਥੋੜ੍ਹਾ ਹਵਾ ਦਾ ਗੁਜ਼ਰ ਵੀ ਰਹੇ ਅਤੇ ਕੋਈ ਇਹਦੇ ਵਿੱਚ ਕੀੜਾ ਮਕੌੜਾ ਵੀ ਨਾ ਸ਼ਾਮਲ ਹੋ। ਹੁਣ ਅਗਲੇ ਦਿਨ ਅਸੀਂ ਇਹਦੇ ਵਿੱਚ ਸਰੋਂ ਦਾ ਤੇਲ ਸ਼ਾਮਲ ਕਰਦੇ ਹਾਂ। ਸਰੋਂ ਦਾ ਤੇਲ ਬਰਤਨ 'ਚ ਇੰਨਾ ਪਾਉਣਾ ਹੈ ਕਿ ਤੁਹਾਡਾ ਅਚਾਰ ਵਿੱਚ ਡੁੱਬ ਜਾਏ। ਬਰਤਨ ਦੇ ਵਿੱਚ ਬਿਲਕੁਲ ਨਮੀ ਵਗੈਰਾ ਨਹੀਂ ਹੋਣੀ ਚਾਹੀਦੀ, ਉਹਨੂੰ ਧੋ ਕੇ ਅੱਛੀ ਤਰ੍ਹਾਂ ਖੁਸ਼ਕ ਕਰਨਾ ਹੈ। ਹੁਣ ਤੁਸੀਂ ਇਹਨੂੰ ਤਕਰੀਬਨ ਹਰ ਇੱਕ ਦਿਨ ਛੱਡ ਕੇ ਜਾਂ ਰੋਜ਼ਾਨਾ ਇਹਨੂੰ ਹਿਲਾਉਣਾ ਜ਼ਰੂਰ ਹੈ। ਸਾਡਾ ਅਚਾਰ ਜਿਹੜਾ ਹੈ ਬਿਲਕੁਲ ਤਿਆਰ ਹੋ ਗਿਆ। ਤਕਰੀਬਨ 20-25 ਦਿਨ ਤੋਂ ਬਾਅਦ ਤੁਹਾਡਾ ਅਚਾਰ ਜਿਹੜਾ ਹੈ ਉਹ ਖਾਣ ਵਾਸਤੇ ਬਿਲਕੁਲ ਤਿਆਰ ਹੋਏਗਾ ਔਰ ਇਨਸ਼ਾਅੱਲਾ ਇਹ ਅਚਾਰ 2 ਸਾਲ ਤੱਕ ਖਰਾਬ ਨਹੀਂ ਹੋਏਗਾ।